ਸਤਿ ਸ਼੍ਰੀ ਅਕਾਲ, ਮੈਂ ਹਾਂ ਡਾਕਟਰ ਗੌਰਵਜੀਤ। ਅੱਜ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਮੋਟਰ ਚੱਲ ਰਹੀ ਹੈ ਅਤੇ ਕਣਕ ਨੂੰ ਪਾਣੀ ਲੱਗ ਰਿਹਾ ਹੈ। ਬਹੁਤ ਸਾਰੇ ਮੇਰੇ ਵੀਰਾਂ ਨੇ ਕਣਕ ਨੂੰ ਪਾਣੀ ਜਿਹੜਾ ਉਹ ਬੰਦ ਕਰਤਾ, ਕਾਫੀ ਜਾਣੇ ਹਲੇ ਲਾ ਰਹੇ ਨੇ। ਅਤੇ ਇੱਕ ਦੂਜਾ ਫੈਕਟਰ, ਜਿਵੇਂ ਪਿੱਛੇ ਵੀਡੀਓ ਬਣਾਈ ਸੀ ਹੀਟ ਸਟ੍ਰੈਸ ਦੀ, ਕਿਉਂਕਿ ਗਰਮੀ ਕਾਫੀ ਹੈ ਅਤੇ ਇਹਦੇ ਕਰਕੇ ਵੀ ਜਿਹੜਾ ਹੈਗਾ ਉਹ ਜ਼ਿਆਦਾਤਰ ਪਾਣੀ ਹਲੇ ਕਿਸਾਨ ਉਹ ਲਾ ਰਹੇ ਨੇ, ਕਿਉਂਕਿ ਜਿਹੜਾ ਤਾਪਮਾਨ ਹੈ ਉਹ ਆਮ ਨਾਲੋਂ  6 ਡਿਗਰੀ ਸੈਲਸੀਅਸ ਉੱਪਰ ਚੱਲ ਰਿਹਾ ਹੈ। ਆਮ ਕਰਕੇ ਇਹੀ ਜਿਹੀ ਗਰਮੀ ਹੈ ਜਿਹੜੀ ਉਹ ਅਪ੍ਰੈਲ 'ਚ ਦੇਖਣ ਨੂੰ ਮਿਲਦੀ ਹੈ, ਪਰੰਤੂ ਗਰਮੀ ਇਸ ਵਾਰ 20-25 ਦਿਨ ਅਗੇਤ ਨਾਲ ਆ ਚੁੱਕੀ ਹੈ। ਤਾਂ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ ਵੀ ਪਾਣੀ ਅਸੀਂ ਕਦੋਂ ਬੰਦ ਕਰਨਾ, ਕਿਹੜੀ ਸਟੇਜ 'ਤੇ ਜਾਂ ਕਿਹੜੀ ਸਟੇਜ ਤੱਕ ਪਾਣੀ ਹੈ ਜਿਹੜਾ ਉਹ ਮਦਦ ਕਰਦਾ ਹੈ ਝਾੜ ਵਧਾਉਣ ਦੀ, ਕਿਹੜੀ ਸਟੇਜ 'ਤੇ ਜਾ ਕੇ ਝਾੜ ਘੱਟਦਾ, ਸਮੇਂ ਮਗਰੋਂ ਪਾਣੀ ਲਾਉਣ ਨਾਲ ਕੀ ਪ੍ਰਭਾਵ ਪੈਂਦੇ ਨੇ, ਕਿੰਨੇ ਦਿਨ ਦੀ ਕਣਕ ਤੱਕ ਪਾਣੀ ਜਿਹੜਾ ਹੈਗਾ ਉਹ ਲੱਗਣਾ ਚਾਹੀਦਾ, ਇਹ ਸਾਰੇ ਵਿਸ਼ਿਆਂ ਦੇ ਉੱਤੇ ਕੁਛ ਖੋਜ ਨਾਲ ਸੰਬੰਧਿਤ ਪਰਚਿਆਂ ਦੀ ਮਦਦ ਲੈ ਕੇ ਗੱਲ ਕਰੂੰਗਾ। ਨਾਲ ਸਕਰੀਨ ਰੋਕ ਕੇ ਪੜ੍ਹ ਵੀ ਸਕਦੇ ਹੋ, ਜਾਂ ਉੱਪਰ ਵੈਬਸਾਈਟ ਵੀ ਆ ਰਹੀ ਹੈ, ਉਸ ਵੈਬਸਾਈਟ ਨੂੰ ਭਰ ਕੇ ਇਹਦੇ ਬਾਰੇ ਡਿਟੇਲ ਜਾਣਕਾਰੀ ਵੀ ਲੈ ਸਕਦੇ ਹੋ ਵੀ ਕਦੋਂ ਤੱਕ ਜਿਹੜਾ ਹੈਗਾ ਉਹ ਸਾਨੂੰ ਇਰੀਗੇਸ਼ਨ ਸਿੰਚਾਈ ਕਰਨੀ ਚਾਹੀਦੀ ਹੈ, ਕਦੋਂ ਬੰਦ ਕਰਨੀ ਚਾਹੀਦੀ ਹੈ। ਅਤੇ ਅੱਜ ਹੁਣ ਆਪਾਂ ਥੋੜ੍ਹਾ ਜਿਹਾ ਵਿਸਥਾਰ ਨਾਲ ਜਿੰਨਾ ਕੁ ਮੈਂ ਪੜ੍ਹਿਆ ਉਹਦੇ ਹਿਸਾਬ ਨਾਲ ਆਪਾਂ ਗੱਲ ਕਰੀਏ। ਸਭ ਤੋਂ ਪਹਿਲਾਂ ਤਾਂ ਪਾਕ ਜਰਨਲ ਆਫ ਲਾਈਫ ਐਂਡ ਸੋਸ਼ਲ ਸਾਇੰਸ, ਇਸ ਦੇ ਵਿੱਚ ਇੱਕ ਖੋਜ ਦਰਜ ਹੈ ਜਿਹੜੀ ਇਹ ਦੱਸਦੀ ਹੈ ਕਿ ਜਦੋਂ 125 ਦਿਨ ਦੀ ਕਣਕ ਹੋ ਜੇ ਬਿਜਾਈ ਤੋਂ 125 ਦਿਨ, ਤਾਂ ਉਸ ਤੋਂ ਬਾਅਦ ਉਸਨੂੰ ਪਾਣੀ ਲਾਉਣ ਦਾ ਕੋਈ ਫਰਕ ਨਹੀਂ ਪੈਂਦਾ। ਇਸ ਖੋਜ ਦੇ ਵਿੱਚ ਇਹਨਾਂ ਨੇ 15 ਨਵੰਬਰ ਨੂੰ ਕਣਕ ਬੀਜੀ ਸੀ ਅਤੇ ਇੱਕ ਕਣਕ ਨੂੰ ਲਾਸਟ ਪਾਣੀ 10 ਮਾਰਚ ਨੂੰ ਲਾਇਆ ਗਿਆ, ਇੱਕ ਨੂੰ 15 ਨੂੰ, 5-5 ਦਿਨਾਂ ਬਾਅਦ ਫਿਰ 20-25-30 ਮਾਰਚ ਤੱਕ ਪਾਣੀ ਲਾਸਟ ਲਾਇਆ ਗਿਆ। 20 ਮਾਰਚ ਤੱਕ ਜਾਣੀ ਕਿ 125 ਦਿਨ ਦੀ ਕਣਕ ਤੱਕ ਜਿਹੜਾ ਪਾਣੀ ਲਾਇਆ ਉਸ ਦਾ ਪ੍ਰਭਾਵ ਪੋਜ਼ਿਟਿਵ ਪਿਆ, ਚੰਗਾ ਪਿਆ। ਜਾਣੀ ਕਿ ਉਦੋਂ ਬਾਅਦ 130-135 ਦਿਨ 'ਤੇ ਜਿਹੜਾ ਲਾਸਟ ਪਾਣੀ ਦਿੱਤਾ ਗਿਆ ਉਹਦਾ ਕੋਈ ਪ੍ਰਭਾਵ ਕਣਕ ਦੇ ਉੱਪਰ ਨਹੀਂ ਪਿਆ। ਤਾਂ ਹੁਣ ਇੱਥੇ ਇੱਕ ਗੱਲ ਤਾਂ ਕਲੀਅਰ ਹੋ ਗਈ ਵੀ 125 ਦਿਨ ਜਿੱਦਣ ਤੋਂ ਆਪਾਂ ਨੇ ਵੀ ਕਣਕ ਬੀਜੀ ਆ ਉਦਣ ਤੋਂ 125 ਦਿਨ ਗਿਣ ਲਈਏ ਅਤੇ ਉਦੋਂ ਤੱਕ ਆਪਾਂ ਲਾਸਟ ਪਾਣੀ ਲਾ ਸਕਦੇ ਹਾਂ, ਉਦੋਂ ਬਾਅਦ ਇਹਦਾ ਕੋਈ ਪ੍ਰਭਾਵ ਨਹੀਂ ਪੈਂਦਾ। ਇਸ ਦੇ ਵਿੱਚ ਇਹਨਾਂ ਨੇ ਲਾਸਟ ਪਾਣੀ ਦਾ ਮਹੱਤਵ ਇਹ ਦੱਸਿਆ ਬਈ 115 ਤੋਂ 125 ਦਿਨ ਦੇ ਵਿੱਚ ਜਿਹੜਾ ਅਸੀਂ ਲਾਸਟ ਇਰੀਗੇਸ਼ਨ ਕਰਦੇ ਹਾਂ ਤਾਂ ਉਹਦੇ ਨਾਲ ਹਾਲਾਂਕਿ ਨੰਬਰ ਆਫ ਟਿਲਰਸ ਅਤੇ ਦਾਣਿਆਂ ਦੀ ਗਿਣਤੀ ਅਤੇ ਬੱਲੀਆਂ ਦਾ ਕੱਦ ਇਹਦੇ 'ਚ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜਾ ਦਾਣੇ ਦਾ ਭਾਰ ਹੈ ਅਤੇ ਓਵਰਆਲ ਜਿਹੜੀ ਪ੍ਰੋਡਕਟ ਹੈ, ਪ੍ਰੋਡਿਊਸ ਹੈ ਜਾਂ ਝਾੜ ਹੈ ਉਹ ਜ਼ਰੂਰ ਵੱਧਦਾ ਹੈ। ਦੂਸਰੀ ਗੱਲ ਇਹਦੇ ਵਿੱਚ ਬਈ ਸਮੇਂ ਮਗਰੋਂ ਪਾਣੀ ਲਾਉਣ ਨਾਲ ਕੀ ਪ੍ਰਭਾਵ ਪੈਂਦਾ, ਇਹਦੇ ਵੀ ਇੱਕ ਖੋਜ ਹੈ, ਉਹਦੇ ਵਿੱਚ ਗੱਲ ਕਰਾਂਗੇ। ਤਾਂ ਇਹਦੇ ਨਾਲ ਕਣਕ ਡਿੱਗਣ ਦਾ ਅਤੇ ਪਾਣੀ ਦੀ ਵੇਸਟੇਜ ਅਤੇ ਜਿਹੜੀ ਦਾਣੇ ਦੀ ਕੁਆਲਿਟੀ ਹੈ ਉਹਨੂੰ ਵੀ ਇਹ ਜਿਹੜਾ ਹੈਗਾ ਜਦੋਂ ਸਮੇਂ ਤੋਂ ਬਾਅਦ ਪਾਣੀ ਲਾਉਂਦੇ ਹਾਂ ਉਹ ਘਟਾਉਂਦੀ ਹੈ। ਇੱਕ ਹੋਰ ਖੋਜ ਅਫਰੀਕਨ ਸੀਡ ਕੰਪਨੀ ਦੁਆਰਾ ਕੀਤੀ ਗਈ ਹੈ ਜਿਹਦੇ ਵਿੱਚ ਇਹਨਾਂ ਨੇ ਕਿਹਾ ਹਾਰਡ ਡਾਊਟ ਸਟੇਜ ਉਹਦੇ ਬਾਅਦ ਕੋਈ ਸਿੰਚਾਈ ਨਹੀਂ ਕਰਨੀ। ਦੂਜਾ ਤਰੀਕਾ ਇਹਨਾਂ ਨੇ ਦੱਸਿਆ ਪੇਡੰਕਲ, ਜਾਣੀ ਕਿ ਬੱਲੀ ਦੇ ਗਲ ਤੋਂ ਹੇਠੋਂ ਜਦੋਂ ਪੀਲਾਪਣ ਹੋਣਾ ਸ਼ੁਰੂ ਹੋ ਜੇ ਉਦੋਂ ਬਾਅਦ ਸਿੰਚਾਈ ਨਹੀਂ ਕਰਨੀ। ਅਤੇ ਤੀਸਰੀ ਗੱਲ ਇਹਨਾਂ ਨੇ ਵੀ ਉਹੀ ਕਹੀ ਹੈ ਕਿ ਜੇ ਅਸੀਂ ਹਾਰਡ ਡਾਊਟ ਸਟੇਜ ਤੋਂ ਬਾਅਦ ਸਿੰਚਾਈ ਕਰਦੇ ਹਾਂ, ਪਾਣੀ ਲਾਉਂਦੇ ਹਾਂ, ਤਾਂ ਇਹਦੇ ਨਾਲ ਝਾੜ ਆ ਜਿਹੜਾ ਉਹ ਘੱਟ ਸਕਦਾ। ਤਾਂ ਹੁਣ ਹਾਰਡ ਡਾਊਟ ਸਟੇਜ ਕਿਹੜੀ ਹੁੰਦੀ ਹੈ ਇਹਦੇ ਬਾਰੇ ਥੋੜ੍ਹੀ ਜਿਹੀ ਗੱਲ ਕਰ ਲਈਏ। ਆ ਦੇਖੋ, ਜਿਵੇਂ ਹੁਣ ਮੈਂ ਇੱਕ ਬੱਲੀ ਦੇ ਵਿੱਚੋਂ ਮੱਕੀ ਦੇ ਵਿੱਚੋਂ ਦਾਣਾ ਜਿਹੜਾ ਹੈਗਾ ਉਹ ਕੱਢਿਆ, ਦਾਣਾ ਹਰੇ ਰੰਗ ਦਾ ਇੱਥੇ, ਅਤੇ ਇਸ ਦਾਣੇ ਨੂੰ ਆਪਾਂ ਭੰਨ ਕੇ ਦੇਖਾਂਗੇ ਅਤੇ ਜੇ ਇਹ ਦਾਣਾ ਬਿਲਕੁਲ ਪੋਲਾ ਜਿਹਾ ਫੁੱਟ ਜਾਂਦਾ ਤਾਂ ਉਹ ਸੌਫਟ ਡਾਊਟ ਸਟੇਜ ਹੈ, ਨਰਮ ਡਾਊਟ ਸਟੇਜ ਹੈ।
ਇਹ ਜਿਹੜੇ ਸਟੇਜ ਹੁਣ ਚੱਲ ਰਹੀ ਹੈ ਇਹ ਸੌਫਟ ਤੋਂ ਹਾਰਡ ਵੱਲ, ਯਾਨੀ ਕਿ ਨਾ ਤਾਂ ਇਹ ਹਾਰਡ ਹੈ ਨਾ ਇਹ ਸੌਫਟ। ਅਤੇ ਇੱਥੋਂ ਪਤਾ ਲੱਗਦਾ ਵੀ ਹਲੇ ਪਾਣੀ ਲਾਇਆ ਜਾ ਸਕਦਾ ਅਤੇ ਹਾਰਡ ਡੋ ਸਟੇਜ ਅਜੇ ਪੂਰੀ ਤਰੀਕੇ ਨਾਲ ਨਹੀਂ ਆਈ। ਤਾਂ ਇਹ ਉਹ ਸਟੇਜ ਹੈ ਹਾਰਡ ਡੋ ਸਟੇਜ, ਇਹ ਸੌਫਟ ਤੋਂ ਹਾਰਡ ਵੱਲ ਜਿਹੜੀ ਆਪਾਂ ਦੇਖੀ ਹੈ ਹੁਣੇ। ਅਤੇ ਹਾਰਡ ਡੋ ਸਟੇਜ ਜਦੋਂ ਇਹ ਦਾਣਾ ਥੋੜ੍ਹਾ ਸਖਤ ਹੋ ਗਿਆ, ਭੰਨਣ ਨੂੰ ਥੋੜ੍ਹਾ ਸਖਤ ਲੱਗਿਆ, ਅਤੇ ਉਦੋਂ ਆਪਾਂ ਇਹ ਮੰਨ ਸਕਦੇ ਹਾਂ ਵੀ ਹੁਣ ਇਹਨੂੰ ਪਾਣੀ ਲਾਉਣ ਦਾ ਕੋਈ ਫਾਇਦਾ ਨਹੀਂ, ਸਗੋਂ ਇਹ ਜਿਹੜਾ ਹੈਗਾ ਨੁਕਸਾਨ ਹੀ ਕਰੂਗਾ ਇਸ ਤੋਂ ਬਾਅਦ ਜੇ ਆਪਾਂ ਪਾਣੀ ਲਾਵਾਂਗੇ ਤਾਂ। ਅਤੇ ਲਾਸਟ ਦੇ ਵਿੱਚ ਇੱਕ ਇਹਨਾਂ ਨੇ ਜਿਹੜੀ ਕੰਸਿਡਰੇਸ਼ਨਸ, ਮਤਲਬ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਲਾਸਟ ਪਾਣੀ ਵੇਲੇ, ਉਹ ਮਿੱਟੀ ਦੀ ਕਿਸਮ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਰੇਤਲੀ ਮਿੱਟੀ ਹੈ ਤਾਂ ਉੱਥੇ ਆਪਾਂ ਪਾਣੀ ਲਾ ਸਕਦੇ ਹਾਂ, ਇੱਥੇ ਪਾਣੀ ਖੜ੍ਹਦਾ ਨੀਗਾ। ਅਤੇ ਮੌਸਮ ਕਿਹਾ ਜਾਏ, ਜੇ ਮੌਸਮ ਹੁਣ ਉੱਪਰ ਚੱਲ ਰਿਹਾ 6 ਡਿਗਰੀ ਸੈਲਸੀਅਸ, ਤਾਂ ਜਿਹੜੀਆਂ ਕਣਕਾਂ ਹਾਲੇ ਹਾਰਡ ਡੋ ਸਟੇਜ 'ਤੇ ਨਹੀਂ ਪਹੁੰਚੀਆਂ ਅਤੇ ਉਹਨਾਂ ਨੂੰ ਆਪਾਂ ਪਾਣੀ ਲਾ ਸਕਦੇ ਹਾਂ। ਅਤੇ ਨਾਲ ਇਹ ਵੀ ਧਿਆਨ ਰੱਖਣਾ ਬਈ ਪਾਣੀ ਜ਼ਿਆਦਾ ਨਾ ਲਾਈਏ ਕਿ ਤਾਂ ਕਿ ਜੇ ਹਵਾ ਚੱਲਦੀ ਅਗਲੇ ਦਿਨਾਂ ਦੇ ਵਿੱਚ ਕਿਤੇ ਕਣਕ ਡਿੱਗ ਨਾ ਜਾਵੇ। ਅਤੇ ਤੀਸਰੀ ਇਹਨਾਂ ਨੇ ਉਹੀ ਕੰਸਿਡਰੇਸ਼ਨ ਕਣਕ ਦੀ ਸਟੇਜ, ਜਿਹਦੇ ਬਾਰੇ ਆਪਾਂ ਗੱਲ ਪਹਿਲਾਂ ਕਰ ਚੁੱਕੇ ਹਾਂ। ਤਾਂ ਮੈਨੂੰ ਲੱਗਦਾ ਕਿ ਅੱਜ ਦੀ ਜਾਣਕਾਰੀ ਆਪਣੇ ਲਈ ਲਾਹੇਵੰਦ ਸਿੱਧ ਹੋਊਗੀ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।